हाय गाइस, मैं डॉक्टर अमित एक बार फिर थोड़े को थोड़ी सेवा च हाजिर हाँ। अज आप गल करांगे जिहड़ी अजकल दे नवे मुंडे ने, नवी पनीरी है, उन्हां विच जिहड़े हारमोनस की कमी हो रही है, द चेंज ऑफ हारमोनस ते जिहड़े सीमेंस बहुत घट हो रहे ने, उहदे लई गल करांगे आपां। बहुत जरूरी जिहड़ी जानकारी तुहानूं अज मैं दूंगा वीरो, जिहड़ी अजकल आपां दुध पी रहे हैं, दुध मझां नूं टीके लगदे ने, सारिआं नूं पता है पंजाब दे विच जिन्नीआं मझां दी चवाई हुंदी है इहदे विच मझां नूं इंजैक्शन ऑक्सीटॉक्सी लाया जांदा है। ऑक्सीटॉक्सी की चीज़ है इहदे बारे शायद किसे नूं जानकारी बहुत घट होवे। ऑक्सीटॉक्सी एक फीमेल हारमोनस हुंदे ने जिहड़े मझ नूं जदों आपां इंजैक्शन लगाउंदे हां और मझ तों ਦੇ ਵਿੱਚ ਉਸ ਇੰਜੈਕਸ਼ਨ ਆਕਸੀਟੋਕਸੀ ਦੇ ਨਾਲ ਸੈਕਸ ਆਉਂਦਾ ਹੈ ਔਰ ਉਹਦੀ ਬੋਡੀ ਦੇ ਵਿੱਚ ਜਦੋਂ ਸੈਕਸ ਆਉਂਦਾ ਔਰ ਉਹ ਆਪਣਾ ਸਾਰਾ ਦੁੱਧ ਥੰਨਾਂ ਦੇ ਵਿੱਚ ਉਤਾਰ ਦਿੰਦੀ ਹੈ। ਸਾਰਾ ਦੁੱਧ ਜਦੋਂ ਥੰਨਾਂ ਦੇ ਵਿੱਚ ਉਤਰ ਜਾਂਦਾ ਹੈ, ਦੁੱਧ ਉਤਰਨ ਤੋਂ ਬਾਅਦ ਆਪਾਂ ਉਹ ਦੁੱਧ ਚੋ ਲੈਂਦੇ ਹਾਂ। ਆਕਸੀਟੋਕਸੀ ਉਸੇ ਦੁੱਧ ਦੇ ਰਾਹੀਂ ਆਪਣੇ ਕੋਲ ਆਉਂਦਾ ਹੈ। ਆਪਾਂ ਪੰਜਾਬੀ ਭਰਾ ਆਪਣੇ ਬੱਚਿਆਂ ਨੂੰ ਪਿਲਾਉਂਦੇ ਹਾਂ। ਇੱਕ ਟਾਈਮ ਹੁੰਦਾ ਸੀਗਾ ਕਿ ਜਿਹੜੇ ਪੀਰੀਅਡਸ ਸ਼ੁਰੂ ਹੁੰਦੇ ਸੀ ਆਪਣੀਆਂ ਬੱਚੀਆਂ ਨੂੰ, ਉਹ 15-16 ਸਾਲ ਦੀ ਏਜ 'ਚ ਸ਼ੁਰੂ ਹੁੰਦੇ ਸੀ, ਫਿਰ ਹੌਲੀ ਹੌਲੀ ਘਟਦੇ 10-12 ਸਾਲ 13 ਸਾਲ ਆ ਗਿਆ। ਅੱਜ ਕੱਲ੍ਹ ਦੀ ਡੇਟ ਦੇ ਵਿੱਚ ਜੋ ਕਰੰਟ ਪੀਰੀਅਡ ਟਾਈਮ ਚੱਲਦਾ ਪਿਆ, 8 ਤੋਂ 9 ਸਾਲ ਦੇ ਬੱਚੀ ਨੂੰ ਪੀਰੀਅਡਸ ਸ਼ੁਰੂ ਹੋ ਜਾਂਦੇ ਨੇ। ਮੁੰਡਿਆਂ ਦੇ ਵਿੱਚ ਤੁਸੀਂ ਫੇਸਬੁੱਕ ਤੇ ਵੀ ਦੇਖਦੇ ਹੋਵੋਗੇ ਕਈ ਕੁੜੀਆਂ ਵਰਗੇ ਡਾਂਸ ਕਰ ਰਹੇ ਨੇ, ਕੁੜੀਆਂ ਵਰਗੀਆਂ ਹਰਕਤਾਂ ਕਰਦੇ ਐ, ਔਰ ਕਾਫੀ ਹੱਦ ਤੱਕ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਪੰਜਾਬ ਦੇ ਕੁੱਖਾਂ ਸੁੱਕ ਗਈਆਂ ਪੂਰੀਆਂ। ਕੁਛ ਇੱਕ ਨਸ਼ਿਆਂ ਨੇ ਕਰਤੀਆਂ, ਕੁਛ ਇੱਕ ਆਪਣੇ ਲੋਕਾਂ ਨੇ ਖੁਦ ਹੀ ਕਰਤੀਆਂ ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ ਸੀ, ਘਾਟ ਬਹੁਤ ਜ਼ਿਆਦਾ ਸੀਗੀ ਇਹਨਾਂ ਚੀਜ਼ਾਂ ਦੇ ਪ੍ਰਤੀ, ਔਰ ਆਪਣੇ ਹੀ ਬੱਚਿਆਂ ਨੂੰ ਆਪਾਂ ਲੋਕ ਆਕਸੀਟੋਕਸੀ ਵਾਲਾ ਦੁੱਧ ਪਿਲਾਉਂਦੇ ਰਹੇ, ਜਿਹਦੇ ਕਰਕੇ ਫੀਮੇਲਸ ਦੇ ਵਿੱਚ ਹਾਰਮੋਨਸ ਬਹੁਤ ਜ਼ਿਆਦਾ ਵੱਧਦੇ ਰਹੇ। ਅਤੇ ਆਪਾਂ ਮੁੰਡਿਆਂ ਨੂੰ ਵੀ ਆਪਣੇ ਜਵਾਕਾਂ ਨੂੰ ਦੁੱਧ ਪਿਲਾਉਂਦੇ ਹਾਂ ਜਿਹੜਾ ਆਕਸੀਟੋਕਸੀ ਵਾਲਾ ਪਿਲਾਉਂਦੇ ਆ, ਉਹਨਾਂ ਵਿੱਚ ਵੀ ਫੀਮੇਲ ਹਾਰਮੋਨਸ ਹੀ ਜਾਂਦੇ ਨੇ ਦੁੱਧ ਦੇ ਰਾਹੀਂ। ਜਿਹੜਾ ਦੁੱਧ ਸਿੰਥੈਟਿਕ ਬਣਦਾ, ਯੂਰੀਆ ਵਾਲਾ ਹੁੰਦਾ, ਉਹ ਤਾਂ ਚਲੋ ਆਉਂਦਾ ਹੀ ਹੈ, ਪੱਠੇ ਆ ਜਿਹੜੇ ਉਗਾਏ ਜਾਂਦੇ ਨੇ ਉਹ ਯੂਰੀਆ ਪਾ ਕੇ ਉਗਾਏ ਜਾਂਦੇ ਨੇ, ਉਹੀ ਪੱਠੇ ਮੱਝ ਖਾਂਦੀ ਹੈ, ਗਾਂ ਖਾਂਦੀ ਹੈ, ਉਹੀ ਯੂਰੀਆ ਮੱਝ ਗਾਂ ਦੇ ਅੰਦਰ ਹੋ ਕੇ ਉਹਨਾਂ ਦੇ ਦੁੱਧ ਦੇ ਵਿੱਚ ਆਉਂਦਾ, ਉਹੀ ਆਪਾਂ ਲੋਕ ਪੀਂਦੇ ਹਾਂ। ਸੋ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਕਰਕੇ ਦੁੱਧ ਇੰਨਾ ਕੁ ਖਤਰਨਾਕ ਹੋ ਚੁੱਕਾ ਹੈ ਪੀਣਾ ਕਿ ਪੁੱਛੋ ਨਾ। ਇਹਦਾ ਨਤੀਜਾ ਆਉਣ ਵਾਲੇ ਟਾਈਮ ਦੇ ਵਿੱਚ ਇੰਨਾ ਕੁ ਘਾਤਕ ਸਿੱਧ ਹੋਣ ਵਾਲਾ ਹੈ ਆਪਣੀ ਪੰਜਾਬੀ ਨਸਲ ਦੇ ਲਈ ਕਿ ਹੋ ਸਕਦਾ ਵਿਰਲੇ ਵਿਰਲੇ ਘਰ ਦੇ ਵਿੱਚ ਹੀ ਬੱਚਾ ਪੈਦਾ ਹੋਇਆ ਕਰੂਗਾ। ਮੇਰੀ ਗੱਲ ਭਾਵੇਂ ਕੌੜੀ ਲੱਗੇ, ਸੱਚ ਹਮੇਸ਼ਾ ਕੌੜਾ ਹੁੰਦਾ ਹੈ। ਹੁਣ ਆ ਕੇ ਆਪਾਂ ਇਸ ਆਕਸੀਟੋਕਸੀ ਤੋਂ ਰਾਹਤ ਕਿਵੇਂ ਪਾਈਏ? ਪਹਿਲੇ ਤਾਂ ਆਪਾਂ ਜਿਹੜਾ ਦੁੱਧ ਲੈਂਦੇ ਹਾਂ ਉਹ ਦੇਖੋ ਕਿ ਬੰਦਾ ਆਕਸੀਟੋਕਸੀ ਯੂਜ਼ ਕਰਦਾ, 100 ਦੇ ਵਿੱਚੋਂ ਇਸ ਟਾਈਮ 99 ਡੈਰੀਆਂ ਵਾਲੇ ਜਿਹੜੇ ਨੇ, ਜਿਨ੍ਹਾਂ ਨੇ ਡੰਗਰ ਰੱਖੇ ਨੇ, ਆਕਸੀਟੋਕਸੀ ਯੂਜ਼ ਕਰਦੇ ਨੇ। ਆਕਸੀਟੋਕਸੀ ਗੌਰਮੈਂਟ ਵੱਲੋਂ ਬੈਨ ਹੈ, ਪਰ ਮੈਂ ਹੁਣ ਲਾਸਟ ਵੀਕ ਡੇਅਰੀ 'ਤੇ ਦੁੱਧ ਲੈਣ ਗਿਆ ਆਪਣੇ 'ਤੇ, ਮੈਂ ਉਹਨੂੰ ਪੁੱਛਿਆ ਕਿਸ ਚੀਜ਼ ਦਾ ਇੰਜੈਕਸ਼ਨ ਲਗਾ ਰਹੇ ਹੋ, ਮੈਨੂੰ ਕਹਿੰਦੇ ਗਲੂਕੋਸ ਲਗਾ ਰਹੇ ਹਾਂ। ਜਿਹੜੀ ਆਕਸੀਟੋਕਸੀ ਅੱਜ ਕੱਲ੍ਹ ਡੇਅਰੀ ਮੱਝਾਂ ਵਾਲਿਆਂ ਨੂੰ ਸਪਲਾਈ ਹੋ ਰਹੀ ਹੈ, ਉਹ ਗਲੂਕੋਸ ਦੀ ਬੋਤਲ ਆਉਂਦੀ ਹੈ, ਜਿਵੇਂ ਸਾਡੀ ਆਪਣੀ NS ਦੀ ਬੋਤਲ ਹੁੰਦੀ ਹੈ ਜਾਂ ਦੂਸਰੀ ਇਸ ਟਾਈਪ ਦੀ ਬੋਤਲ ਦੀ ਪੈਕਿੰਗ ਦੇ ਵਿੱਚ ਅੱਜ ਕੱਲ੍ਹ ਆਕਸੀਟੋਕਸੀ ਆ ਰਹੀ ਹੈ ਇਸ ਪੈਕਿੰਗ ਦੇ ਵਿੱਚ। ਔਰ ਲੋਕਾਂ ਨੂੰ ਉਹ ਲੋਕ ਕਹਿੰਦੇ ਨੇ ਅਸੀਂ ਤਾਂ ਗਲੂਕੋਸ ਤਾਕਤ ਦਾ ਇੰਜੈਕਸ਼ਨ ਲਗਾ ਰਹੇ ਹਾਂ, ਜਦਕਿ ਲੋਕਾਂ ਨੂੰ ਵੀ ਪਤਾ ਕਿ ਇਹ ਨੀਰਾ ਜ਼ਹਿਰ ਦਿੱਤਾ ਜਾ ਰਿਹਾ। ਔਰ ਇਸ ਆਕਸੀਟੋਕਸੀ ਨੇ ਆਪਣਾ ਸਾਰਾ ਵੰਸ਼ ਖਤਮ ਕਰ ਦੇਣਾ, ਇੱਕ ਵਕਤ ਐਵੇਂ ਦਾ ਆ ਜਾਊਗਾ। ਇਸ ਆਕਸੀਟੋਕਸੀ ਤੋਂ ਛੁਟਕਾਰਾ ਪਾਉਣ ਦਾ ਬਹੁਤ ਆਸਾਨ ਤਰੀਕਾ ਹੈ ਕਿ 1 ਕਿਲੋ ਦੁੱਧ ਮਗਰ 2 ਕਾਲੀਆਂ ਇਲਾਚੀਆਂ, ਮੋਟੀ ਇਲਾਚੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅਤੇ 4 ਪੱਤੇ ਤੁਲਸੀ ਦੇ 1 ਕਿਲੋ ਦੁੱਧ ਮਗਰ ਤੁਸੀਂ ਜਦੋਂ ਦੁੱਧ ਨੂੰ ਕੱਚੇ ਦੁੱਧ ਨੂੰ ਉਬਾਲਾ ਦਿੰਦੇ ਹੋ ਉਹਦੇ ਵਿੱਚ ਕੁੱਟ ਕੇ ਪਾ ਦਿਓ, ਘਰ ਦੇ ਸਾਰੇ ਦੁੱਧ ਵਿੱਚ ਉਹ ਦੁੱਧ ਚੰਗੀ ਤਰ੍ਹਾਂ ਬੋਇਲ ਕਰਕੇ ਇਲਾਚੀਆਂ ਉਹਦੇ 'ਚ ਕਾੜ ਕੇ ਉਹ ਦੁੱਧ ਅੱਗੇ ਯੂਜ਼ ਕਰਨਾ ਸ਼ੁਰੂ ਕਰੋ, ਉਹਦੇ ਨਾਲ ਆਕਸੀਟੋਕਸੀ ਦੀ ਮਾਤਰਾ ਜਿਹੜੀ ਹੈ ਕਾਫੀ ਹੱਦ ਤੱਕ ਖਤਮ ਹੋ ਜਾਂਦੀ ਹੈ।
ਬੱਚਿਆਂ ਨੂੰ ਦੇਣ ਦੇ ਲਾਇਕ ਹੋ ਜਾਂਦਾ ਹੈ। ਸੋ ਮੈਂ ਆਹੀ ਕਰਾਂਗਾ ਕਿ ਪਹਿਲੇ ਤਾਂ ਆਪਣੇ ਜਿਹੜੇ ਡੈਰੀ ਫਾਰਮ ਵਾਲੇ ਭਰਾ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਕਸੀਟੋਕਸੀ ਦੀ ਮਾਤਰਾ ਘਟਾਓ, ਥੋੜ੍ਹਾ ਜਿਹਾ ਆਪਣਾ ਨਾ ਦੇਖੋ, ਦੂਸਰਿਆਂ ਦਾ ਵੀ ਦੇਖੋ। ਜੇ ਤੁਸੀਂ ਕਿਸੇ ਦੇ ਬੱਚਿਆਂ ਦਾ ਮਾੜਾ ਕਰੋਗੇ, ਤੁਹਾਡੇ ਵੀ ਬੱਚਿਆਂ ਦਾ ਕੱਲ੍ਹ ਨੂੰ ਮਾੜਾ ਕੁਦਰਤ ਨੇ ਕਰ ਦੇਣਾ। ਇਸ ਲਈ ਹੱਥਬੰਨ ਬੇਨਤੀ ਹੈ ਮੇਰੀ ਡੈਰੀ ਫਾਰਮ ਵਾਲਿਆਂ ਨੂੰ ਵੀ, ਆਕਸੀਟੋਕਸੀ ਤੋਂ ਆਪਣੇ ਡੰਗਰਾਂ ਨੂੰ ਥੋੜ੍ਹਾ ਥੋੜ੍ਹਾ ਘਟਾਉਣਾ ਸ਼ੁਰੂ ਕਰੋ। ਇੱਕਦਮ ਤਾਂ ਜੇ ਤੁਸੀਂ ਆਕਸੀਟੋਕਸੀ ਹਟਾਓਗੇ, ਡੰਗਰ ਖਰਾਬ ਹੋ ਜਾਏਗਾ। ਸੋ ਦੁੱਧ ਦਾ ਲਾਲਚ ਨਾ ਕਰੋ, 4 ਪੈਸੇ ਵੱਧ ਲੈ ਲਓ ਲੋਕਾਂ ਕੋਲੋਂ, ਪਰ ਲੋਕਾਂ ਦੀ ਜ਼ਿੰਦਗੀਆਂ ਨਾਲ ਨਾ ਖੇਲੋ। ਅਤੇ ਆਪਣੇ ਸਾਰੇ ਫਰੈਂਡਸ ਨੂੰ ਮੈਂ ਆਹੀ ਕਹਿਣਾ ਚਾਹੂੰਗਾ ਕਿ ਤੁਸੀਂ ਜਿਹੜਾ ਦੁੱਧ ਯੂਜ਼ ਕਰਦੇ ਹੋ, ਉਹਦੇ ਵਿੱਚ 1 ਕਿਲੋ ਦੁੱਧ ਮਗਰ 2 ਕਾਲੀਆਂ ਇਲਾਚੀਆਂ ਔਰ 4 ਤੁਲਸੀ ਦੇ ਪੱਤੇ ਪਾ ਕੇ ਬੋਇਲ ਕਰੋ। ਬੱਚਿਆਂ ਨੂੰ ਐਵੇਂ ਦੁੱਧ ਨਾ ਦਿਓ, ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਜਿਹੜਾ ਪ੍ਰਣਾਮ ਹੈ ਆਪਾਂ ਲੋਕਾਂ ਨੂੰ ਹੀ ਭੁਗਤਣਾ ਪਊਗਾ। ਸੋ ਥੈਂਕਸ ਗਾਈਸ, ਫਿਰ ਹਾਜ਼ਰ ਹੋਊਂਗਾ ਇੱਕ ਅੱਧਾ ਛੋਟਾ ਮੋਟਾ ਮਸ਼ਵਰਾ ਲੈ ਕੇ ਤੁਹਾਡੇ ਕੋਲ।